ਅਸਲਾਮ ਵਾਲੇਕੁਮ ਦੋਸਤੋ, ਤੇ ਅੱਜ ਅਸੀਂ ਇਹਨਾਂ ਨਾਲ ਗੇਮ ਖੇਲਾਂਗੇ ਭਾਈਜਾਨ। ਤੁਹਾਡੇ ਨਾਲ ਇੱਕ ਗੇਮ ਖੇਲਣਾ ਚਾਹ ਰਹੇ ਹਾਂ, ਤੁਸੀਂ ਵੀ ਸੁਣ ਲਓ। ਤੁਸੀਂ ਅੱਜ ਗੇਮ ਖੇਲਾਂਗੇ ਕਿ ਨਾ ਇਹਨਾਂ ਨੂੰ ਪੁੱਛਾਂਗੇ ਕਿ ਇਹਨਾਂ ਸਭ ਨਾਲੋਂ ਜ਼ਿਆਦਾ ਇਹਨਾਂ 'ਚ ਸੁਸਤ ਕਿਹੜਾ, ਜਿਹੜਾ ਸਭ ਨਾਲੋਂ ਜ਼ਿਆਦਾ ਸੁਸਤ ਹੋਇਆ ਉਹਨੂੰ ਅਸੀਂ ਇਨਾਮ ਦਿਆਂਗੇ। ਠੀਕ ਹੈ ਜੀ, ਚਲੋ ਗੇਮ ਸ਼ੁਰੂ ਕਰੀਏ ਜੀ। ਚਲੋ ਜੀ, ਹੱਥ ਖੜਾ ਕਰ ਲਓ, ਜਿਹੜਾ ਸਭ ਨਾਲੋਂ ਜ਼ਿਆਦਾ ਸੁਸਤ ਹੈ ਉਹ ਹੱਥ ਖੜਾ ਕਰ ਲਵੇ। ਲਓ ਜੀ, ਮੈਨੂੰ ਪਤਾ ਲੱਗ ਗਿਆ ਇਹਨਾਂ ਤਿੰਨਾਂ ਚੋਂ ਕੋਈ ਵੀ ਬਹੁਤਾ ਸੁਸਤ ਨਹੀਂ, ਸਭ ਨਾਲੋਂ ਜ਼ਿਆਦਾ ਸੁਸਤ ਉਹ ਜੇ ਇਹਨਾਂ ਦੋਵਾਂ ਨੇ ਹੱਥ ਖੜਾ ਕੀਤਾ, ਬਹਿਸ ਕੀਤੀ ਹੈ ਕਿ ਮੈਂ ਸੁਸਤਾ। ਲੇਕਿਨ ਉਸ ਅੱਲਾ ਦੇ ਬੰਦੇ ਨੂੰ ਪਤਾ ਹੀ ਨਹੀਂ, ਮੈਂ ਜੀ ਉਹਨੂੰ 50 ਰੁਪਏ ਇਨਾਮ ਦੇਣਾ। ਆ ਲਓ ਜੀ ਭਾਈਜਾਨ, ਤੁਹਾਨੂੰ 50 ਰੁਪਏ ਇਨਾਮ ਦੇ ਰਿਹਾ ਮੈਂ। ਹੈਲੋ, ਜੇਬ ਚ ਪਾ ਦਿਓ। ਲਓ ਜੀ, ਐਡਾ ਸੁਸਤ ਇਨਸਾਨ, ਇਹਨੂੰ 50 ਰੁਪਏ ਨੀ ਬਣਦੇ ਗਏ ਇਹਦੇ ਵਿੱਚ, ਜਿੰਨੇ ਪੈਸੇ ਨੇ ਸਾਰੇ ਇਹਦੇ ਸੁਸਤ ਇਨਸਾਨ ਦੇ। ਐਡਾ ਸੁਸਤ, ਉਹਨੇ ਹਿੰਮਤ ਨੀ ਕੀਤੀ 50 ਰੁਪਏ ਫੜਨ ਦੀ। ਤੁਸੀਂ ਕੁਛ ਕਹਿਣਾ ਚਾਹੋਗੇ? ਯਾਰਾ ਸ਼ੇ, ਤੁਸੀਂ ਸਾਨੂੰ ਸਾਡੇ ਘਰ ਵੀ ਛੱਡਿਓ। ਹੈ? ਸਾਡੇ ਘਰ ਵੀ ਛੱਡਿਓ ਮੈਨੂੰ। ਲੋ ਜੀ, ਇਹਨੇ ਸੁਸਤ ਵਾਲੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਲੈ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹੋ ਜੀ ਭੈਣ ਅੱਗੇ ਦਾ ਜਵਾਬ ਤੁਸੀਂ ਕਿਸ ਤਰ੍ਹਾਂ ਦਿਓਗੇ? ਸਾਰੇ ਮੇਰੇ ਚੈਨਲ ਤੇ ਸਬਸਕ੍ਰਾਈਬ ਕਰਕੇ ਕਮੈਂਟ ਦੇ ਵਿੱਚ ਜ਼ਰੂਰ ਦੱਸਣ ਕਿ ਐਡਾ ਸੁਸਤ ਤੇ ਡੂਚ ਇਨਸਾਨ, ਇਹੋ ਜਿਹਾ ਸੁਸਤ ਇਨਸਾਨ ਤੇ ਡੂਚ, ਇਹਨੂੰ ਪਤਾ ਹੀ ਨੀ। ਵੇਖੋ ਨਾ, ਚੀਖਦੇ ਪੈ ਰਹੇ ਪੈਸਿਆਂ ਦੀ ਖਾਤਰ, ਤੇ ਇਹ ਜਿਹੜਾ ਇਹ ਆਉਂਦਾ ਜੀ ਮੈਨੂੰ ਪੈਸੇ ਦਿਓ, ਤੇ ਪੈਸੇ ਵੀ ਦਿਓ ਤੇ ਜੇਬ ਚ ਪਾ ਦਿਓ, ਤੇ ਫਿਰ ਜੇ ਪੈਸੇ ਜੇਬ ਚ ਪਾ ਦਿਓ ਤੇ ਕਹਿੰਦਾ ਜੀ ਹੁਣ ਮੈਨੂੰ ਘਰ ਵੀ ਛੱਡ ਆਓ। ਗਾਇਸ, ਇਹ ਦੇਖੇ ਯੇ ਡੂਜ ਇਨਸਾਨ ਇਸ ਤਰ੍ਹਾਂ ਕੇ ਵੀ ਦੁਨੀਆ ਮੇ ਆਤੇ ਹੈ। ਸਬਸਕ੍ਰਾਈਬ ਕਰਕੇ ਜ਼ਰੂਰ ਬਤਾਏ ਕਿ ਯੇ ਡੂਜ ਕਿਸ ਤਰ੍ਹਾਂ ਗਏ। ਆਪਣੀ ਸ਼ਕਲ ਦਿਖਾਏ ਆਡੀਅਨ ਕੋ। ਯੇ ਦੇਖੇ ਮੂੰਹ ਵੀ ਖੋਲਾ ਦੋ, ਆਹ ਵੀ ਖੋਲੋ, ਯੇ ਦੇਖ ਮੂੰਹ ਦੇਖੇ ਇਸ ਕਾ। ਗਾਇਸ, ਐਸੇ ਹੈ ਇੰਡੀਆ ਨੈਕਸਟ ਵੀਡੀਓ ਪੇ ਲਾਖ ਜੀ।